हाँ जी, सत श्री अकाल दोस्तों, तुहाडा स्वागत है जी साडे YouTube चैनल हरीका जॉब अलर्ट ते। दोस्तों, जेकर तुसी चैनल नूं पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। तो दोस्तों, बाबा फरीद यूनिवर्सिटी नूं एक होर सरकारी भर्ती करन दी जिहड़ी जिम्मेवारी सौंपी गई है, वो सौंपी गई है डायरैक्टरेट खोज ते मैडिकल सिੱਖਿਆ पंजाब ਵੱਲੋਂ। एक पत्र जारी करके इन्हां नूं जिम्मेवारी सौंपी गई है ते जिहड़े एप्लीकेशन फॉर्म ने भरने स्टार्ट हो चुके ने बाबा फरीद यूनिवर्सिटी की वैबसाइट के उत्ते। ते इहदे विच किहड़ियां-किहड़ियां पोस्टां ने, किन्नियां पोस्टां ने, पूरी जानकारी तुहानूं इस वीडियो दे विच मिलेगी। चैनल नूं जरूर सबसक्राइब कर लो ते टैलीग्राम चैनल ज्वाइन कर लो, लिंक डिस्क्रिप्शन दिता जिथे तुहानूं इहदी PDF मिल जाएगी। तो दोस्तों, ਇਹਦੇ ਵਿੱਚ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਸਟਾਫ ਨਰਸ ਦੀ, ਜਿਹੜੀ ਬਲਕ ਦੇ ਵਿੱਚ ਪੋਸਟਾਂ ਆਈਆਂ ਨੇ ਉਹ ਆਈਆਂ ਜੀ 922 ਪੋਸਟਾਂ ਸਟਾਫ ਨਰਸ ਦੀਆਂ। ਤਾਂ ਕਾਫੀ ਤੁਸੀਂ ਇੱਕ ਵੱਡਾ ਨੰਬਰ ਕਹਿ ਸਕਦੇ ਹੋ ਸਟਾਫ ਨਰਸ ਵਾਲਿਆਂ ਦੇ ਲਈ। ਤੇ ਇਹਨਾਂ ਦੀ ਜਿਹੜੀ ਸੈਲਰੀ ਹੈ 29,200 ਰੁਪਇਆ ਪਰ ਮੰਥ ਮਿਲਣੀ ਹੈ ਡਿਊਰਿੰਗ ਪ੍ਰੋਬੇਸ਼ਨ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਸ਼ੁੱਡ ਹੈਵ ਪਾਸਡ ਸੀਨੀਅਰ ਸੈਕੰਡਰੀ ਪਾਰਟ 2 ਐਗਜ਼ਾਮੀਨੇਸ਼ਨ ਔਰ ਇਟਸ ਇਕੁਇਵਲੈਂਟ, ठीक है जी। उस तो बाद सीनियर सैकंडरी तुसी भाव के +2 पास होने चाहिए हो, उस दे नाल तुसी डिप्लोमा कीता होवे GNM दा, ते ओहदे नाल तुसी रजिस्टर्ड होने चाहिए हो पंजाब नर्सिंग रजिस्ट्रेशन काउंसल दे नाल, ठीक है जी। 3 चीज़ां दी रिक्वायरमेंट इहदे विच, एक तां तुसी +2 पार्ट 2 एग्जामिनेशन, उस तो बाद +2 पार्ट 2 एग्जामिनेशन तो भाव हुंदा कि तुसी मैडिकल फील्ड दे विच +2 कीती होवे। उस तो बाद GNM तुसी कीती होवे, ठीक है जी। GNM या फिर BSc नर्सिंग वगैरह जो भी हुंदा तुहाडा, ते तुसी रजिस्टर्ड होने चाहिए हो PNRC नाल। 3 चीज़ां ने। ते PNRC जिहड़ा ओह पंजाब नर्सिज रजिस्ट्रेशन एक्ट के तहत भाव के तुहाडी रजिस्ट्रेशन है जिहड़ी पंजाब की होनी चाहिए है, किसी होर स्टेट की नहीं होनी चाहिए। इस चीज़ का खास ध्यान रखना। तो डाइट सुपरवाइजर की एक पोस्ट है 29,200 रुपया इसकी सैलरी है जी। ਇਹਦੇ ਵਿੱਚ ਵੀ ਪਾਰਟ 2 ਐਗਜ਼ਾਮੀਨੇਸ਼ਨ ਤੁਸੀਂ ਪਾਸ ਕੀਤਾ ਹੋਵੇ +2, ਉਸ ਦੇ ਨਾਲ ਤੁਹਾਡਾ ਸਰਟੀਫਿਕੇਟ ਔਰ ਡਿਪਲੋਮਾ ਹੋਵੇ ਡਾਇਟਿਕਸ ਦੇ ਵਿੱਚ। ਤੇ ਉਸ ਤੋਂ ਬਾਅਦ ਹੈ ਜੀ ਹੋਸਟਲ ਅਸਿਸਟੈਂਟ ਰੱਖਣੇ ਆ ਜੀ 8 ਪੋਸਟ ਹੈ। ਇਹਦੀ 19,900 ਰੁਪਇਆ ਤੁਹਾਨੂੰ ਸੈਲਰੀ ਮਿਲਣੀ ਹੈ। ਇਹਦੇ ਲਈ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਹੋਮ ਸਾਇੰਸ ਦੇ ਵਿੱਚ ਜਾਂ ਫਿਰ ਹੋਟਲ ਮੈਨੇਜਮੈਂਟ ਦੇ ਵਿੱਚ, ਠੀਕ ਹੈ ਜੀ। ਗ੍ਰੈਜੂਏਸ਼ਨ ਹੋਮ ਸਾਇੰਸ ਜਾਂ ਫਿਰ ਹੋਟਲ ਮੈਨੇਜਮੈਂਟ ਦੇ ਵਿੱਚ ਕੀਤੀ ਹੋਵੇ, ਐਕਸਪੀਰੀਅੰਸ ਹੋਵੇ 1 ਸਾਲ ਦਾ ਤੁਹਾਨੂੰ ਹਾਊਸ ਕੀਪਿੰਗ ਦਾ ਹੋਸਟਲ ਅਸਿਸਟੈਂਟ ਮੇਲ ਦੇ ਲਈ। ਉਸ ਤੋਂ ਬਾਅਦ ਹੋਸਟਲ ਅਸਿਸਟੈਂਟ ਫੀਮੇਲ ਦੀਆਂ 12 ਪੋਸਟਾਂ ਜੀ, 19,900 ਰੁਪਇਆ ਸੈਲਰੀ ਹੈ। ਇਹਦੇ ਲਈ ਤੁਸੀਂ ਗ੍ਰੈਜੂਏਸ਼ਨ ਹੋਮ ਸਾਇੰਸ ਦੇ ਵਿੱਚ ਜਾਂ ਫਿਰ ਹੋਟਲ ਮੈਨੇਜਮੈਂਟ ਦੇ ਵਿੱਚ ਕੀਤੀ ਹੋਵੇ, 1 ਸਾਲ ਦਾ ਐਕਸਪੀਰੀਅੰਸ ਹੋਵੇ ਤੁਹਾਨੂੰ ਹਾਊਸ ਕੀਪਿੰਗ ਦਾ। ਦੈਨ ਤੁਹਾਡੀ ਲੈਬ ਅਟੈਂਡੈਂਟ ਦੀ ਪੋਸਟ ਹੈ ਜੀ, 28 ਪੋਸਟਾਂ ਨੇ ਇਹਦੇ ਲਈ। ਲੈਬ ਅਟੈਂਡੈਂਟ ਦੇ ਲਈ 19,900 ਸੈਲਰੀ ਹੈ ਜੀ। +2 ਪਾਸ ਤੁਸੀਂ ਹੋਣੇ ਚਾਹੀਦੇ ਹੋ ਸਾਇੰਸ ਦੇ ਵਿੱਚ, ਤੇ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ, ਡਿਪਲੋਮਾ ਇਨ ਲੈਬੋਰੇਟਰੀ ਟੈਕਨੋਲੋਜੀ ਦੇ ਵਿੱਚ ਤੁਹਾਡਾ ਡਿਪਲੋਮਾ ਕੀਤਾ ਹੋਣਾ ਚਾਹੀਦਾ। ਉਸ ਤੋਂ ਬਾਅਦ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ 2 MLT ਗ੍ਰੇਡ 2 ਕਹਿੰਦੇ ਜਿਹਨੂੰ, ਤੇ 16 ਪੋਸਟਾਂ ਜੀ ਇਹਦੀਆਂ 21,700 ਰੁਪਇਆ ਸੈਲਰੀ ਮਿਲਣੀ ਹੈ ਡਿਊਰਿੰਗ ਪ੍ਰੋਬੇਸ਼ਨ। ਤੇ ਉਸ ਤੋਂ ਬਾਅਦ ਇਹਨਾਂ ਦੇ ਲਈ ਸ਼ੁੱਡ ਹੈਵ ਪਾਸਡ ਸੀਨੀਅਰ ਸੈਕੰਡਰੀ ਪਾਰਟ 2 ਐਗਜ਼ਾਮੀਨੇਸ਼ਨ ਵਿਦ ਸਾਇੰਸ, ਤੇ ਸਾਇੰਸ ਦੇ ਵਿੱਚ ਤੁਹਾਡਾ ਕੀ ਹੋਣਾ ਚਾਹੀਦਾ, ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ, ਠੀਕ ਹੈ ਜੀ। ਤੁਸੀਂ ਜਿਹੜੀ ਸੀਨੀਅਰ ਸੈਕੰਡਰੀ ਪਾਰਟ 2 ਐਗਜ਼ਾਮੀਨੇਸ਼ਨ ਆ ਸਾਇੰਸ ਦੇ ਵਿੱਚ ਪਾਸ ਕੀਤੀ ਹੋਵੇ, ਤੇ ਸਾਇੰਸ ਦੇ ਵਿੱਚ ਤੁਹਾਡੇ ਕੋਲ ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ ਹੋਣੀ ਜ਼ਰੂਰੀ ਆ MLT ਗ੍ਰੇਡ 2 ਦੇ ਲਈ ਜੇਕਰ ਤੁਸੀਂ ਅਪਲਾਈ ਕਰ ਰਹੇ ਹੋ। ਜਾਂ ਫਿਰ, ਠੀਕ ਹੈ ਜੀ, ਜਾਂ ਫਿਰ ਸ਼ੁੱਡ ਪੋਜੈਸ ਏ ਡਿਪਲੋਮਾ ਇਨ MLT ਆਫ 2 years, ਠੀਕ ਹੈ ਜੀ। ਜਾਂ ਫਿਰ ਤੁਸੀਂ 2 ਸਾਲ ਦਾ ਜਿਹੜਾ ਡਿਪਲੋਮਾ ਕੀਤਾ ਹੋਵੇ MLT ਦਾ। ਜਾਂ ਫਿਰ ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਇਹ ਕੁਆਲੀਫਿਕੇਸ਼ਨ ਨਹੀਂ ਹੈਗੀ ਤੇ ਤੁਹਾਡੇ ਕੋਲ ਡਿਪਲੋਮਾ ਕੀਤਾ ਤੁਸੀਂ MLT 3 ਸਾਲ ਦਾ, ਤਾਂ ਤੁਸੀਂ ਇਹਦੇ 'ਚ ਅਪਲਾਈ ਕਰ ਸਕਦੇ ਹੋ, ਠੀਕ ਹੈ। 10ਵੀਂ ਤੋਂ ਬਾਅਦ 3 ਸਾਲ ਦਾ ਜੇਕਰ ਡਿਪਲੋਮਾ ਕੀਤਾ ਹੋਇਆ। ਪਰ ਇਹਦੇ ਨਾਲ ਇੱਕ ਚੀਜ਼ ਹੋਰ ਹੈ ਕਿ ਤੁਹਾਡੇ ਕੋਲ 1 ਸਾਲ ਦਾ ਤਜਰਬਾ ਹੋਣਾ ਵੀ ਜ਼ਰੂਰੀ ਹੈ ਜੇਕਰ ਤੁਸੀਂ 3 ਸਾਲ ਦੇ ਬੇਸਿਸ ਤੇ 10ਵੀਂ ਤੋਂ ਬਾਅਦ ਅਪਲਾਈ ਕਰ ਰਹੇ ਹੋ। ਤੇ ਜੇਕਰ ਤੁਸੀਂ BSc MLT ਕੀਤੀ ਹੋਈ ਆ ਤਾਂ ਤੁਸੀਂ ਵਿਦਆਊਟ ਐਕਸਪੀਰੀਅੰਸ ਅਪਲਾਈ ਕਰ ਸਕਦੇ ਹੋ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਵੈਸੇ ਇਹਨਾਂ ਨੇ ਲਿਖਿਆ ਕਿ ਪ੍ਰੈਫਰੈਂਸ ਮੇ ਬੀ ਗਿਵਨ ਟੂ ਦੋਜ਼ ਕੈਂਡੀਡੇਟਸ ਹੈਵਿੰਗ ਏ ਡਿਗਰੀ ਆਫ BSc MLT, ਕਹਿੰਦੇ ਜ਼ਿਆਦਾ ਪ੍ਰੈਫਰੈਂਸ ਜਿਹੜੀ BSc MLT ਨੂੰ ਦੇਵਾਂਗੇ, ਬਟ ਜਿਹੜਾ ਫਿਰ ਮੈਰਿਟ ਦੇ ਹਿਸਾਬ ਨਾਲ ਹੀ ਹੋਏਗਾ, ਜਿਹਦੀ ਮੈਰਿਟ ਹਾਈ ਹੋਏਗਾ ਉਹਨੂੰ ਮਿਲੇਗਾ। ਅਸਿਸਟੈਂਟ ਲਾਇਬ੍ਰੇਰੀਅਨ ਦੀਆਂ 9 ਪੋਸਟਾਂ ਜੀ, 25,500 ਸੈਲਰੀ ਹੈ ਜੀ ਡਿਊਰਿੰਗ ਪ੍ਰੋਬੇਸ਼ਨ। +2 ਕੀਤੀ ਹੋਵੇ, ਉਹਦੇ ਨਾਲ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈ ਲਾਇਬ੍ਰੇਰੀ ਸਾਇੰਸ ਦੇ ਵਿੱਚ, ਠੀਕ ਹੈ। ਡਿਪਲੋਮਾ ਨਹੀਂ ਚੱਲਣਾ, ਧਿਆਨ ਨਾਲ ਦੇਖ ਲਓ, ਇੱਥੇ ਡਿਗਰੀ ਮੰਗੀ ਇਹਨਾਂ ਨੇ, ਡਿਗਰੀ ਲਾਇਬ੍ਰੇਰੀ ਸਾਇੰਸ। ਉਸ ਤੋਂ ਬਾਅਦ ਹੈਲਥ ਵਿਜ਼ਿਟਰ 2 ਪੋਸਟਾਂ ਜੀ, 29,200 ਸੈਲਰੀ ਹੈ। ਇਹਦੇ 'ਚ ਤੁਸੀਂ ਸੀਨੀਅਰ ਸੈਕੰਡਰੀ ਪਾਰਟ 2 ਐਗਜ਼ਾਮੀਨੇਸ਼ਨ ਪਾਸ ਹੋਣੇ ਚਾਹੀਦੇ ਹੋ, ਤੇ ਡਿਪਲੋਮਾ ਕੀਤਾ ਹੋਣਾ ਚਾਹੀਦਾ ਤੁਸੀਂ ਮਲਟੀਪਰਪਜ਼ ਹੈਲਥ ਵਰਕਰ, ਠੀਕ ਹੈ। MPHW ਕਹਿੰਦੇ ਨੇ ਜਿਹਨੂੰ, ਮੇਲ ਔਰ ਫੀਮੇਲ, ਠੀਕ ਆ। ਕੋਈ ਵੀ ਇਹਦੇ 'ਚ ਕਰ ਸਕਦਾ, ਮੇਲ ਔਰ ਫੀਮੇਲ ਦੇ ਬੇਸਿਸ ਤੇ ਤੁਸੀਂ ਕੀਤਾ ਹੋਵੇ। ਉਸ ਤੋਂ ਬਾਅਦ
ਤੁਹਾਡੇ ਕੋਲ ਟ੍ਰੇਨਿੰਗ ਕੋਰਸ ਹੋਣਾ ਚਾਹੀਦਾ ਹੈ ਟਿਊਬਰਕਲੋਸਿਸ ਹੈਲਥ ਵਿਜ਼ਿਟਰ ਦਾ, ਇਸ ਦੇ ਲਈ ਹੈਲਥ ਵਿਜ਼ਿਟਰ ਦੀ ਪੋਸਟ ਦੇ ਲਈ। ਦੈਨ ਤੁਹਾਡੀਆਂ ਫਾਰਮਾਸਿਸਟ ਦੀਆਂ ਪੋਸਟਾਂ ਨੇ ਜਿਹਨੂੰ ਫਾਰਮੇਸੀ ਆਫਿਸਰ ਕਹਿੰਦੇ ਨੇ, 23 ਪੋਸਟਾਂ ਹੈ, 29,200 ਸੈਲਰੀ ਹੈ। ਇਹਦੇ ਲਈ ਤੁਸੀਂ ਸੀਨੀਅਰ ਸੈਕੰਡਰੀ ਪਾਰਟ 2 ਐਗਜ਼ਾਮੀਨੇਸ਼ਨ ਵਿਦ ਸਾਇੰਸ, ਉਸ ਤੋਂ ਬਾਅਦ ਤੁਹਾਡੇ ਕੋਲ ਬੈਚਲਰ ਆਫ ਫਾਰਮੇਸੀ ਡਿਗਰੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਸੀਂ 3 ਮੰਥਸ ਦਾ ਪ੍ਰੈਕਟੀਕਲ ਟ੍ਰੇਨਿੰਗ ਕੀਤੀ ਹੋਵੇ ਇਨ ਐਨ ਇੰਸਟੀਟਿਊਸ਼ਨ ਅਪਰੂਵਡ ਬਾਈ ਦਾ ਫਾਰਮੇਸੀ ਕਾਉਂਸਲ ਆਫ ਇੰਡੀਆ। ਉਸ ਤੋਂ ਬਾਅਦ ਜਿਹੜੀ ਚੌਥੀ ਚੀਜ਼ ਆ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ, ਸ਼ੁੱਡ ਬੀ ਰਜਿਸਟਰਡ ਐਜ਼ ਫਾਰਮਾਸਿਸਟ ਵਿਦ ਪੰਜਾਬ ਫਾਰਮੇਸੀ ਕਾਉਂਸਲ, ਤੁਸੀਂ ਰਜਿਸਟਰਡ ਵੀ ਹੋਣੇ ਚਾਹੀਦੇ ਉਹਦੇ ਨਾਲ। ਉਸ ਤੋਂ ਬਾਅਦ ਐਨੈਸਥੀਸੀਆ ਟੈਕਨੀਸ਼ੀਅਨ ਦੀਆਂ 2 ਪੋਸਟਾਂ ਜੀ, 25,500 ਸੈਲਰੀ ਆ। +2 ਤੁਸੀਂ ਕੀਤੀ ਹੋਵੇ ਸਾਇੰਸ ਦੇ ਵਿੱਚ, ਫਿਰ ਤੁਸੀਂ BSc ਐਨੈਸਥੀਸੀਆ ਟੈਕਨੋਲੋਜੀ ਦੇ ਵਿੱਚ ਕੀਤੀ ਹੋਵੇ। ਜੇ BSc ਨਹੀਂ ਕੀਤੀ ਤਾਂ ਡਿਪਲੋਮਾ ਕੀਤਾ ਹੋਵੇ OT ਅਸਿਸਟੈਂਟ ਦਾ, ਤੇ ਜੇ ਡਿਪਲੋਮਾ ਕੀਤਾ ਤਾਂ 1 ਸਾਲ ਦਾ ਤਜਰਬਾ ਹੋਵੇ ਤੁਹਾਡੇ ਕੋਲ। ਉਸ ਤੋਂ ਬਾਅਦ ਜੇ ਗੱਲ ਕਰੀਏ ਡਿਪਲੋਮਾ ਇਨ ICU ਟੈਕਨੋਲੋਜੀ, ਤਾਂ ਫਿਰ ਜੇਕਰ ਤੁਹਾਡਾ ਡਿਪਲੋਮਾ ICU ਟੈਕਨੋਲੋਜੀ ਦੇ ਵਿੱਚ ਹੈ ਤਾਂ 1 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ। ਦੈਨ ਆਕੂਪੇਸ਼ਨਲ ਥੈਰੇਪਿਸਟ ਦੀਆਂ 2 ਪੋਸਟਾਂ, 25,500 ਸੈਲਰੀ ਆ। +2 ਵਿਦ ਸਾਇੰਸ ਕੀਤੀ ਹੋਵੇ, 1 ਸਾਲ ਦੀ ਸਪੈਸ਼ਲ ਟ੍ਰੇਨਿੰਗ ਡਿਪਲੋਮਾ ਹੋਵੇ ਆਕੂਪੇਸ਼ਨਲ ਥੈਰੇਪੀ ਦੇ ਵਿੱਚ। ਫਿਜ਼ੀਓਥੈਰੇਪਿਸਟ ਦੀਆਂ 2 ਪੋਸਟਾਂ, 25,500 ਸੈਲਰੀ ਆ। +2 ਕੀਤੀ ਹੋਵੇ ਵਿਦ ਸਾਇੰਸ ਤੇ ਬੈਚਲਰ ਡਿਗਰੀ ਹੋਵੇ ਤੁਹਾਡੀ ਫਿਜ਼ੀਓਥੈਰੇਪੀ ਦੇ ਵਿੱਚ। ECG ਟੈਕਨੀਸ਼ੀਅਨ ਦੀਆਂ 5 ਪੋਸਟਾਂ, 21,700 ਸੈਲਰੀ ਆ। +2 ਕੀਤੀ ਹੋਵੇ ਸਾਇੰਸ ਦੇ ਵਿੱਚ, ਡਿਪਲੋਮਾ ਹੋਵੇ ECG ਦੇ ਵਿੱਚ ਤੇ 1 ਸਾਲ ਦਾ ਤਜਰਬਾ ਹੋਵੇ। MGPS ਟੈਕਨੀਸ਼ੀਅਨ 6 ਪੋਸਟਾਂ, 25,500 ਸੈਲਰੀ ਆ। +2 ਕੀਤੀ ਹੋਵੇ ਸਾਇੰਸ ਦੇ ਵਿੱਚ, ਡਿਪਲੋਮਾ ਕੀਤਾ ਹੋਵੇ ਇਨ ਹਸਪੀਟਲ ਗੈਸ ਵਿਦ 2 years ਐਕਸਪੀਰੀਅੰਸ ਇਨ ਮੈਡੀਕਲ ਗੈਸ ਪਾਈਪਲਾਈਨ। ਉਸ ਤੋਂ ਬਾਅਦ ਜੇਕਰ ਇਹ ਨਹੀਂ ਹੈ ਤਾਂ ਡਿਪਲੋਮਾ ਕੀਤਾ ਹੋਵੇ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ, 2 ਸਾਲ ਦਾ ਐਕਸਪੀਰੀਅੰਸ ਹੋਵੇ ਇਨ ਮੈਡੀਕਲ ਗੈਸ ਪਾਈਪਲਾਈਨ ਸਿਸਟਮ ਇਨ 200 ਬੈਡਡ ਹਸਪੀਟਲ। ਠੀਕ ਆ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਐਕਸਪੀਰੀਅੰਸ ਵਾਲੀ ਗੱਲ ਦਾ। OT ਅਸਿਸਟੈਂਟ ਦੀਆਂ 24 ਪੋਸਟਾਂ, ਆਪਰੇਸ਼ਨ ਥੀਏਟਰ ਅਸਿਸਟੈਂਟ 21,700 ਸੈਲਰੀ ਹੈ। ਇਹਦੇ ਲਈ ਤੁਸੀਂ ਪਾਰਟ 2 ਐਗਜ਼ਾਮੀਨੇਸ਼ਨ +2 ਪਾਸ ਹੋਣੇ ਚਾਹੀਦੇ ਹੋ ਸਾਇੰਸ ਦੇ ਵਿੱਚ। ਉਸ ਦੇ ਨਾਲ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ OT ਟੈਕਨੀਕ, ਆਪਰੇਸ਼ਨ ਥੀਏਟਰ ਟੈਕਨੀਕ ਦਾ। ਠੀਕ ਹੈ ਜੀ, ਇਹ ਤੁਹਾਡਾ +2 ਦੇ ਨਾਲ, +2 ਵਿਦ ਸਾਇੰਸ ਤੁਸੀਂ ਕੀਤੀ ਹੋਵੇ। ਦੈਨ ਰੇਡੀਓਗ੍ਰਾਫਰ 4 ਪੋਸਟਾਂ, 29,200 ਸੈਲਰੀ ਹੈ। +2 ਕੀਤੀ ਹੋਵੇ ਤੇ ਉਸ ਤੋਂ +2 ਸਾਇੰਸ ਨਾਲ ਕੀਤੀ ਹੋਵੇ ਤੇ BSc ਕੀਤੀ ਹੋਵੇ ਇਨ ਰੇਡੀਓਗ੍ਰਾਫੀ ਐਂਡ ਇਮੇਜਿੰਗ ਟੈਕਨੋਲੋਜੀ, ਜਾਂ ਫਿਰ ਡਿਪਲੋਮਾ ਕੀਤਾ ਹੋਵੇ ਰੇਡੀਓਗ੍ਰਾਫੀ ਦਾ, 1 ਸਾਲ ਦਾ ਐਕਸਪੀਰੀਅੰਸ ਹੋਵੇ। ਰੇਡੀਓ ਥੈਰੇਪੀ ਟੈਕਨੀਸ਼ੀਅਨ 2 ਪੋਸਟਾਂ, 25,500 ਸੈਲਰੀ ਆ। +2 ਕੀਤੀ ਹੋਵੇ ਸਾਇੰਸ ਦੇ ਵਿੱਚ, ਬੈਚਲਰ ਡਿਗਰੀ ਹੋਵੇ ਇਨ ਰੇਡੀਓ ਥੈਰੇਪੀ ਟੈਕਨੋਲੋਜੀ, ਜਾਂ ਫਿਰ BSc ਫਿਜ਼ਿਕਸ ਹੋਵੇ ਵਿਦ ਡਿਪਲੋਮਾ ਇਨ ਰੇਡੀਓ ਥੈਰੇਪੀ ਟੈਕਨੋਲੋਜੀ। ਤਾਂ ਇਹ ਸੀ ਦੋਸਤੋ ਸਾਰੀ ਤਰ੍ਹਾਂ ਦੀਆਂ ਪੋਸਟਾਂ, ਤੇ ਇਸ ਤੋਂ ਬਾਅਦ ਇਹਦੇ ਲਈ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ, ਜਿਵੇਂ ਪੰਜਾਬੀ ਪਾਸ ਹੋਣੇ ਚਾਹੀਦੇ 10ਵੀਂ ਪੱਧਰ ਤੱਕ, ਤੇ ਜਨਰਲ ਕੈਟੇਗਰੀ ਦੇ ਬਿਨੇਕਾਰਾਂ ਦੀ ਉੱਪਰਲੀ ਉਮਰ ਸੀਮਾ 37 ਸਾਲ ਹੈ। ਠੀਕ ਹੈ, ਤੇ ਜਿਹੜੀਆਂ ਅਨੁਸੂਚਿਤ ਜਾਤੀਆਂ ਨੇ ਉਹਨਾਂ ਦੇ ਲਈ ਜਿਵੇਂ 5 ਸਾਲ ਦੀ ਰਿਲੈਕਸੇਸ਼ਨ ਹੁੰਦੀ ਹੈ 42 ਸਾਲ ਤੱਕ। ਉਸ ਤੋਂ ਬਾਅਦ ਜਿਹੜਾ ਰਾਖਵਾਂਕਰਨ ਪੰਜਾਬ ਸਰਕਾਰ ਦੁਆਰਾ ਬਣਦਾ, ਠੀਕ ਹੈ, ਉਹ ਵੀ ਇਹਦੇ ਵਿੱਚ ਦਿੱਤਾ ਜਾਏਗਾ। ਤੇ ਜਿਹੜਾ ਇਹਨਾਂ ਦਾ ਕਾਡਰ ਹੋਏਗਾ ਉਹ ਹੋਏਗਾ ਇਹਨਾਂ ਅਸਾਮੀਆਂ ਦਾ ਮੈਡੀਕਲ ਸਿੱਖਿਆ ਤੇ ਖੋਜ ਵਿਭਾਗ ਦਾ ਕਾਡਰ ਹੋਵੇਗਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਤਨਖਾਹ ਹੈ ਤੈਨੂੰ 7th ਪੇ ਕਮਿਸ਼ਨ ਦੇ ਅਕੋਰਡਿੰਗ ਦਿੱਤੀ ਜਾਣੀ ਹੈ, ਜੋ ਪੰਜਾਬ ਦੇ ਵਿੱਚ ਨਵੀਆਂ ਸਰਕਾਰੀ ਪੋਸਟਾਂ ਦੀ ਦਿੱਤੀ ਜਾਂਦੀ ਹੈ। ਤੇ ਇਹਨਾਂ ਨੇ ਲਿਖਿਆ ਕਿ ਸਟਾਫ ਨਰਸ ਦੀ ਅਸਾਮੀ ਲਈ ਅਪਲਾਈ ਕਰਨ ਵਾਲੇ ਬਿਨੇਕਾਰਾਂ ਦਾ ਅਰਜ਼ੀਆਂ ਮੰਗਣ ਦੀ ਅੰਤਿਮ ਮਿਤੀ ਤੋਂ ਪਹਿਲਾਂ ਪੰਜਾਬ ਨਰਸਿਸ ਰਜਿਸਟ੍ਰੇਸ਼ਨ ਕਾਉਂਸਲ ਮੋਹਾਲੀ ਨਾਲ ਰਜਿਸਟਰਡ ਹੋਣਾ ਲਾਜ਼ਮੀ ਹੈ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਬਿਨੇਕਾਰ ਨੂੰ ਯੋਗ ਨਹੀਂ ਮੰਨਿਆ ਜਾਏਗਾ। ਠੀਕ ਹੈ, ਤੁਸੀਂ ਆਪਣਾ ਪੰਜਾਬ ਨਰਸਿਸ ਰਜਿਸਟ੍ਰੇਸ਼ਨ ਕਾਉਂਸਲ PNRC ਮੋਹਾਲੀ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ ਜੇਕਰ ਤੁਸੀਂ ਸਟਾਫ ਨਰਸ ਲਈ ਅਪਲਾਈ ਕਰਨਾ। ਤੇ ਇਹ ਸੀ ਦੋਸਤੋ ਸਰਕਾਰੀ ਪੋਸਟਾਂ ਜਿਹੜੀਆਂ ਨਿਕਲੀਆਂ ਨੇ, ਤੇ ਜਿਹਦੇ ਵਿੱਚ ਵੱਡੀ ਭਰਤੀ ਜਿਹੜੀ ਤੁਸੀਂ ਕਹਿ ਸਕਦੇ ਹੋ ਸਟਾਫ ਨਰਸ ਦੀ ਹੈ ਵੱਡੀ ਭਰਤੀ। ਉਸ ਤੋਂ ਬਾਅਦ ਜੇ ਤੁਸੀਂ ਕੈਟੇਗਰੀ ਵਾਈਜ਼ ਇਹਨਾਂ ਨੂੰ ਦੇਖਣਾ ਚਾਹੁੰਦੇ ਹੋ ਤਾਂ ਕੈਟੇਗਰੀ ਵਾਈਜ਼ ਵੀ ਚੈੱਕ ਕਰ ਸਕਦੇ ਹੋ। ਇਸ PDF ਦੇ ਵਿੱਚ ਤੁਹਾਨੂੰ ਸਾਰੀਆਂ ਇਹ ਮਿਲ ਜਾਣਗੀਆਂ ਕੈਟੇਗਰੀ ਵਾਈਜ਼ ਵੀ, ਤੇ ਇਹ PDF ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਅਵੇਲੇਬਲ ਹੋ ਜਾਏਗੀ, ਉੱਥੇ ਜਾ ਕੇ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ। ਤੇ ਕੈਟੇਗਰੀ ਵਾਈਜ਼ ਸਟਾਫ ਨਰਸ ਦੀ ਮੋਟੀ ਗੱਲ ਕਰੀਏ 260 ਪੋਸਟਾਂ ਜਨਰਲ ਦੀਆਂ। ਠੀਕ ਹੈ, ਜਿਹਦੇ ਵਿੱਚ 102 ਜਿਹੜੀਆਂ ਲੜਕੀਆਂ ਲਈ ਰਿਜ਼ਰਵ ਹੈ। ਉਸ ਤੋਂ ਬਾਅਦ SC&B 55, SCRO 55, ਠੀਕ ਹੈ ਜੀ। BC ਦੀਆਂ 54, ਇਹ ਮੁੰਡਿਆਂ ਦੀਆਂ ਦੱਸ ਰਹੇ, ਕੁੜੀਆਂ ਦੀਆਂ ਜਿਹੜੀਆਂ ਰਿਜ਼ਰਵ ਉਹ ਅਲੱਗ ਤੋਂ ਲਿਖੀਆਂ ਹੋਈਆਂ ਨੇ। ਉਸ ਤੋਂ ਬਾਅਦ ਜੇ ਗੱਲ ਕਰੀਏ ਜਨਰਲ EWS ਤਾਂ 65 ਹੈ, ਜਨਰਲ EWS ਲੜਕੀਆਂ ਲਈ 26 ਹੈ। ਤਾਂ ਇੱਦਾਂ ਦਾ ਬਾਕੀ ਵੀ ਤੁਸੀਂ ਚੈੱਕ ਕਰ ਲੈਣਾ ਆਪਣਾ। ਤੇ ਅਪਲਾਈ ਹੋਣਾ ਸਟਾਰਟ ਹੋ ਚੁੱਕਿਆ, ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਨਿਊ ਰਜਿਸਟ੍ਰੇਸ਼ਨ ਕੈਂਡੀਡੇਟ ਲੌਗਇਨ। ਠੀਕ ਹੈ ਜੀ। ਤੇ ਬਾਕੀ ਹੋਰ ਅਪਡੇਟਸ ਵੀ ਸਾਡੇ ਨਾਲ ਬਣੇ ਰਹਿਣਾ, ਜੁੜੇ ਰਹਿਣਾ। ਸਟਾਫ ਨਰਸ ਲਈ ਅਸੀਂ ਸਟੱਡੀ ਮਟੀਰੀਅਲ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ, ਤੇ ਇਹਦਾ ਬਹੁਤ ਫਾਸਟ ਜਿਹੜਾ ਪ੍ਰੋਸੈਸ ਚੱਲਣਾ। 10 ਤਰੀਕ ਤੱਕ ਤੁਸੀਂ ਅਪਲਾਈ ਕਰਨਾ, ਤੇ ਹੋ ਸਕਦਾ ਇਹਦਾ 20 ਤਰੀਕ ਤੱਕ ਪੇਪਰ ਵਗੈਰਾ ਲੈ ਲਿਆ ਜਾਵੇ BFUHS ਵੱਲੋਂ।
ਇਸ ਲਈ ਆਪਣੇ ਉਸ ਹਿਸਾਬ ਨਾਲ ਹੀ ਤੁਸੀਂ ਆਪਣੀ ਪ੍ਰੈਪਰੇਸ਼ਨ ਕਰਨੀ ਹੈ। ਤੇ ਬਾਕੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹਿਣਾ, ਬਣੇ ਰਹਿਣਾ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।